सर तुसा मास्टर किया इन्फॉर्मेशन टेक्नोलॉजी जे तुसा वो कारोबार छड्ड के ते शौक के तौर पर कारोबार किया या बिजनेस के हवाले ना किया? सर बिल्कुल मैं बेसिकली एमफिल किया होया ठीक है ना। माशाअल्लाह। ते ये मेरा एक क्रेज़ जिमें होंदा है कि यार फार्मिंग करनी है ते छड्डिया बिजनेस चलो वो भी नहीं, वो भी चलदा है पर लेकिन तो 2 साल पहले भी यानी कि कुछ मज्झां है सन, 6 मज्झां सन, 2 गवां सन उदों, फिर हुण एक्सटेंड कीतियां ने 6 माह पहले 15 मज्झां होर लैके आए हैं, 1-2 गां लैके आए हैं। ਇਹ ਤੁਹਾਨੂੰ ਸਰ 20-25 ਜਾਨਵਰਾਂ ਤੋਂ ਮਹੀਨੇ ਦੀ ਕਿੰਨੀ ਜਿਹੜਾ ਨਾ ਬਚਤ ਹੋ ਜਾਂਦੀ ਹੈ ਸਾਰੇ ਹਰਾਜਾਤ ਕੱਢ ਕੇ? पौने 2 इत्थों तक ही। अस्सलाम वालेकुम वालेकुम सलाम। सर की हाल है? अल्लाह दे करम भाई ठीक ठाक। जनाब दा इसमें ग्रामी मियाँ कसम से सर किस इलाके ਤੋਂ ਹੋ? ਡਿਸਕਾ ਦੇ ਨਾਲ ਇੱਕ ਪਿੰਡ ਹੈ ਤਲਿਆਰਾ। ਸਰ ਤੁਸੀਂ ਕਿੰਨੇ ਅਰਸੇ ਤੋਂ ਮੱਝਾਂ ਦਾ ਕਾਰੋਬਾਰ ਕਰਦੇ ਹੋ ਪਏ? तकरीबन 6 माह हो गए ने। वैसे तो 2 साल पहले भी यानी कि कुछ मज्झां है सन, 6 मज्झां सन, 2 गावां सन उदों, फिर हुण एक्सटेंड कीतियां ने 6 माह पहले 15 मज्झां होर लैके आए हैं, 1-2 गां लैके आए हैं। तो इन्ना कुछ साढ़ा तजर्बा है तकरीबन 6-7 माह तो कह सकते हैं। ਮਾਸ਼ਾਅੱਲਾ ਯਾਨੀ ਕਿ ਤੁਸੀਂ ਪਹਿਲੇ ਜਾਨਵਰ ਕੰਮ ਹਨ ਉਹਨਾਂ 'ਚ ਇਜ਼ਾਫਾ ਕੀਤਾ ਹੈ जी जी बिल्कुल। ਤੇ ਤੁਸੀਂ ਕੀ ਸਮਝਦੇ ਹੋ ਇਸ ਕੰਮ ਤੋਂ ਮੁਤਮਿਨ ਹੋ? ਕਾਰੋਬਾਰ कैसा है? मुतमिन वाली जी गल है असल च इतना ज़्यादा मुतमिन तो नहीं है क्योंकि ये ना बड़ा एक मुश्किल जो काम है। तुसी सब तो पहले लेबर प्रॉब्लम हो गई, उस तो बाद है कि इतनी ज़्यादा मेरा ख्याल है कि प्रॉफिट नहीं हैगी। जिस तरह तुम मेरे फार्म से देख सकते हो, फर्ज करो मेरे को 5 मज्झां ने गावां सन तो ऑफकोर्स इन्हों की मालीत कम से कम 60 ਤੋਂ 70 ਲੱਖ है ठीक है ना। लेकिन अगर देखा जाए प्रॉफिट के हवाले नाल तो प्रॉफिट ऐसा चीज़ च कोई नहीं, कोई भी डेली बेसिस से कोई ना कोई तुहानू मसले मसाइल आते हैं, ये बड़े आ जाते हैं जिवें मज्झां दा थन खराब हो गया, फलां हो गया, फलां हो गया। तो मेरे नज़दीक वैसे बड़े दोस्त ऐसे ने जिहड़े आंदे ने कि बड़ा प्रॉफिटेबल काम है और लोग शायद प्रॉफिट उन्होंने हो भी रही है, लेकिन मैक्सिमम इन्हां तो 2-2.5 ਲੱਖ बचाना बड़ा मुश्किल है। ये कि 2-2.5 ਲੱਖ में किन्ने जानवरां ਨੂੰ? 20 ਤੋਂ 25 ਜਾਨਵਰਾਂ ਤੋਂ। 20-50। ਇਹ ਤੁਹਾਨੂੰ ਸਰ 20-25 ਜਾਨਵਰਾਂ ਤੋਂ ਮਹੀਨੇ ਦੀ ਕਿੰਨੀ ਜਿਹੜਾ ਨਾ ਬਚਤ ਹੋ ਜਾਂਦੀ ਹੈ ਸਾਰੇ ਹਰਾਜਾਤ ਕੱਢ ਕੇ? ਪੌਣੇ 2 ਇੱਥੋਂ ਤੱਕ ਹੀ ਹੈ। ਇੰਨੀ ਕੁ ਬਚਤ ਹੋ ਜਾਂਦੀ ਹੈ। ਹਾਂਜੀ। ਤੁਸੀਂ ਮੁਸ਼ਕਲਾਤ ਦੀ ਗੱਲ ਕੀਤੀ ਹੈ, ਮੇਨ ਮਸਲਾ ਲੇਬਰ ਦਾ ਹੀ ਜਾਂ ਕਿ ਇਸ ਤੋਂ ਇਲਾਵਾ ਹੋਰ ਵੀ ਕੋਈ ਮੁਸ਼ਕਲਾਤ ਹੈ ਨਹੀਂ? ਮੇਨ ਮਸਲਾ ਤਾਂ ਲੇਬਰ ਦਾ ਹੀ ਹੈ। ਉਸ ਤੋਂ ਬਾਅਦ ਹੈ ਕਿ ਵੈਸੇ ਵੀ ਅਗਰ ਕੰਪੈਰੀਜ਼ਨ ਕੀਤਾ ਜਾਏ ਦੂਸਰੇ ਜਾਨਵਰ ਜਿਵੇਂ ਕਿ ਵੱਛੇ ਨੇ, ਵੱਛਿਆਂ ਦੇ ਤੇ ਇਹਨਾਂ ਦਾ ਕੰਪੈਰੀਜ਼ਨ ਕੀਤਾ ਜਾਏ तो मेरा ख्याल है प्रॉफिट भी तकरीबन बच्चों की में भी ज़्यादा हो जाए, ठीक है ना। दूसरा उत्थे एडी टेंशन नहीं हैगी, ये काम जो बड़ी टेंशन वाला है। तुहानू यानी कि तकरीबन 24 घंटे च तुहां कम से कम 7-8 घंटे इंटेंस ही रहना है कि मेरी यानी कि मज्झां ने। अच्छा सर तुसा माशाअल्लाह बच्चे ने भी काम किया ते मज्झां दा भी किया, दोवां जो किहड़े काम तुहां बेहतर पाया वे? मैं बच्चे वाले काम नूं बेहतर पाया है। बेहतर पाया जी बिल्कुल। ते लेकिन मैं व्यूअर्स नूं ये कहना जरूर चाहना कि बड़े जे लोग ने जिन्होंने बच्चों चो मज़ा नहीं आया काम करने का, उन्होंने यानी कि दुध वाला काम शुरू किया है, जिस तरह गावां रखियां ने या मज्झां रखियां हुई ने, ठीक है ना। मैं अपना पर्सनल जो मैनू लगता है ये टेंशन तुहानू ज़्यादा है तो प्रॉफिट उस हिसाब नाल नहीं जिमें तुहानू बच्चों चो मिल सकती है। लेकिन बड़े हज़रात ऐसे होंगे जिन्होंने ये प्रॉफिट हो रही है और उन्होंने बड़ा कामयाब बिजनेस चलन दिया है भैंसा का। ਨਹੀਂ ਸਰ ਮਾਸ਼ਾਅੱਲਾ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਉਹਦੇ ਤੋਂ ਤਕਰੀਬਨ ਪੌਣੇ 2 ਲੱਖ ਬਚਤ ਹੋ ਜਾਂਦੀ ਹੈ। हो जाती है। ਇਹ ਟੋਟਲ ਤਕਰੀਬਨ 25 ਜਾਨਵਰ ਨੇ? नहीं इस टाइम जो मैं दुध वाले जानवर चो रहा तकरीबन ने 21 जानवर ने। 21 ਜਾਨਵਰ ਨੇ ਤੇ ਤੁਸੀਂ ਫਿਰ ਕੀ ਸਮਝਦੇ ਹੋ ਕਿ 21 ਜਾਨਵਰਾਂ ਤੋਂ ਜ਼ਿਆਦਾ ਕਿੰਨੀ ਬਚਤ ਹੋਏ ਤੇ ਇਹ ਜਿਹੜਾ ਕੰਮ ਹੈ ਸਹੀ ਪ੍ਰੋਫਿਟੇਬਲ ਹੈ? देखो भाई ये तो वेरी करता है, हर बंदे का अपना अपना एक टारगेट होता है, ठीक है ना। वो मैं नहीं कह सकता किन्नी होए तो यानी कि सही है। कुछ ऐसे व्यूअर्स होंगे जिहड़े आखणगे कि होर की लेना है, 2 ਲੱਖ बच रहा है तो, लेकिन मेरा ख्याल है कि 2 ਲੱਖ कुछ भी नहीं, जितनी टेंशन इतने यानी कि तुहानू इंटेंशन के नाल काम करना पैंदा इत्थे उन्नी तुहानू प्रॉफिट नहीं इहदे च हुंदी। ਸਰ ਤੁਸੀਂ ਆਪਣੇ ਜਾਨਵਰਾਂ ਦੇ ਮੁਤਲਕ ਦੱਸੋ ਤੁਸੀਂ ਕਿਹੜੀ ਨਸਲ ਦੇ ਜਾਨਵਰ ਰੱਖੇ ਨੇ ਤੇ ਜਿਹੜੀ ਸਭ ਤੋਂ ਚੰਗੀ ਨਸਲ ਹੈ ਉਹ ਕਿਹੜੀ ਨਸਲ ਹੈ? ऑफ कोर्स पाकिस्तान दे विच नीली भैंस नूं सब तो ज़्यादा यानी कि समझा जाता है कि नस्ल अच्छी है। मेरे को नीली दियाँ भी भैंसां है ने, रावी दियाँ भी है ने, दोनों का मिक्स भी है, ठीक है ना, क्रॉस ने, बस इस तरह ही है। ਤੁਸੀਂ ਮਾਸ਼ਾਅੱਲਾ 6 ਮਾਹ ਪਹਿਲੇ ਵੀ 10-15 ਜਾਨਵਰ ਇਕੱਠੇ ਖਰੀਦੇ ਨੇ। ਤੁਸੀਂ ਆਪਣੀ ਖਰੀਦਦਾਰੀ ਦੇ ਮੁਤਲਕ ਦੱਸੋ, ਜਦੋਂ ਤੁਸੀਂ ਸਰ ਮੱਝ ਖਰੀਦਦੇ ਹੋ ਕਿਹੜੀਆਂ ਗੱਲਾਂ ਦਾ ਤੁਸੀਂ ਜਿਹੜਾ ਨਾ ਹਿਆਲ ਰੱਖਦੇ ਹੋ? ਮੱਝ ਦੀਆਂ ਕਿਹੜੀਆਂ ਹੌਬੀਆਂ ਵੇਖਦੇ ਹੋ, ਕਿਹੜੀਆਂ ਚੀਜ਼ਾਂ ਵੇਖ ਕੇ ਤੁਸੀਂ ਮੱਝ ਲੈਂਦੇ ਹੋ? देखो ऑफ कोर्स सब तो पहले तो मझ का दुध वेखने कि कितना दुध दे रही है, ठीक है ना। जिन्ना ज़्यादा दुध दे रही है वो फायदा ही है।
ਪਲੱਸ ਉਹਦਾ ਫਿਰ ਸਾਰੀਆਂ ਚੀਜ਼ਾਂ ਦੇਖੀਆਂ ਜਾਂਦੀਆਂ ਨੇ ਕਿ ਮੱਝ ਦਾ ਹਵਾਨਾ ਕਿਸ ਤਰ੍ਹਾਂ ਦਾ ਹੈ, ਇਹਦੀ ਸ਼ੇਪ ਕਿਸ ਤਰ੍ਹਾਂ ਦੀ ਹੈ। ਔਰ ਬਾਜ਼ का ऐसा भी ਹੁੰਦਾ ਹੈ ਕਈ ਮੱਝਾਂ ਬੜੀਆਂ ਇਹ ਕਿ ਤੇਜ਼ ਹੁੰਦੀਆਂ, ਤੇਜ਼ ਤੋਂ ਮੁਰਾਦ ਬਈ ਕਿਸੇ ਬੰਦੇ ਨੂੰ ਯਾਨੀ ਕਿ ਚੋਣ ਨਹੀਂ ਦਿੰਦੀਆਂ। ਇਹ ਸਾਰੇ ਮਾਮਲਾਤ ਵੇਖੇ ਜਾਂਦੇ ਨੇ ਖਰੀਦਦਾਰੀ ਦੇ ਦੌਰਾਨ। ਅੱਛਾ ਸਰ, ਮੱਝ ਲੈਣ ਤੋਂ ਪਹਿਲਾਂ ਕਿੰਨੀ ਦਫਾ ਚੋਂਦੇ ਹੋ? ਕਮ ਸੇ ਕਮ 2 ਦਫਾ ਚੋਈਦੀ ਹੈ। ਹੂੰ। ਬਾਕੀ ਅਗਰ ਆਕਸ਼ਨ ਹੋਏ ਤਾਂ 3 ਦਫਾ ਵੀ ਚੋਲੀ ਦੀ ਹੈ ਕਿ ਹੋ ਸਕਦਾ ਇਹਨੇ ਜਲਦੀ ਨਾ ਚੋਲੀ ਹੋਏ ਕਿ ਇਸ ਤਰ੍ਹਾਂ ਦੇ ਮਾਮਲਾਤ ਹੁੰਦੇ ਨੇ। ਅੱਛਾ ਸਰ, ਤੁਸੀਂ ਮਾਸਟਰ ਕੀਤਾ ਇਨਫੋਰਮੇਸ਼ਨ ਟੈਕਨੋਲੋਜੀ, ਜੇ ਤੁਸੀਂ ਉਹ ਕਾਰੋਬਾਰ ਛੱਡ ਕੇ ਤੇ ਸ਼ੌਕ ਦੇ ਤੌਰ ਤੇ ਕਾਰੋਬਾਰ ਕੀਤਾ ਜਾਂ ਬਿਜ਼ਨਸ ਦੇ ਹਵਾਲੇ ਨਾਲ ਕੀਤਾ? ਸਰ ਬਿਲਕੁਲ, ਮੈਂ ਬੇਸਿਕਲੀ ਐਮਫਿਲ ਕੀਤਾ ਹੋਇਆ, ਠੀਕ ਹੈ ਨਾ। ਮਾਸ਼ਾਅੱਲਾ। ਤੇ ਇਹ ਮੇਰਾ ਇੱਕ ਕਰੇਜ਼ ਜਿਵੇਂ ਹੁੰਦਾ ਕਿ ਯਾ ਫਾਰਮਿੰਗ ਕਰਨੀ ਹੈ ਤੇ ਛੱਡਿਆ ਬਿਜ਼ਨਸ, ਚਲੋ ਉਹ ਵੀ ਨਹੀਂ, ਉਹ ਵੀ ਚੱਲਦਾ ਪਰ ਲੇਕਿਨ ਮੱਠਾ ਹੀ ਹੋ ਗਿਆ ਆਫ ਕੋਰਸ, ਇੱਥੇ ਟਾਈਮ ਦੇਣਾ ਪੈ ਰਿਹਾ। ਹੂੰ। ਤੇ ਆਪਣਾ ਇੱਕ ਸ਼ੌਕ ਸੀ ਕਿ ਫਾਰਮਿੰਗ ਕਰਨੀ ਹੈ ਔਰ ਕਰਨ ਦੇ। ਵੈਸੇ ਇਸ ਕੰਮ 'ਚ ਜ਼ਿਆਦਾ ਨਹੀਂ ਮਿਹਨਤ, ਜ਼ਿਆਦਾ ਨਹੀਂ ਉਸ ਕੰਮ ਨਾਲੋਂ? ਆਫ ਕੋਰਸ ਉਹ ਕੰਮ ਨਾਲ ਤੇ ਇਹ ਕੰਮ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਮਿਹਨਤ ਦੇ ਅਗਰ ਹਵਾਲੇ ਨਾਲ ਦੇਖਿਆ ਜਾਏ ਤੇ ਉਹ ਤੇ ਕੰਮ ਹੋਰ ਟਾਈਪ ਦਾ, ਇਹ ਕੰਮ ਹੋਰ ਟਾਈਪ ਦਾ। ਇੱਥੇ ਦੇਖੋ ਤੁਹਾਨੂੰ ਯਾਨੀ ਕਿ ਸਾਰਾ ਦਿਨ ਕੋਈ ਨਾ ਕੋਈ ਯਾਨੀ ਕਿ ਉਸ ਤਰ੍ਹਾਂ ਦੀ ਕੋਈ ਟੈਨਸ਼ਨ ਮਿਲਦੀ ਰਹਿਣੀ ਹੈ ਕਿ ਅੱਜ ਫਲਾਂ ਹੋ ਗਈ, ਫਲਾਂ ਹੋ ਗਈ, ਫਲਾਂ ਹੋ ਗਈ। ਤੇ ਬਾਕੀ ਲੇਬਰ ਦੇ ਸਿਰ ਤੇ ਆਫ ਕੋਰਸ ਫਿਰ ਇਸੇ ਤਰ੍ਹਾਂ ਹੀ ਹੁੰਦਾ। ਲੇਬਰ ਅਗਰ ਤੁਹਾਨੂੰ ਕੋਈ ਮੁਖਲਿਸ ਬੰਦਾ ਇੱਕ ਦੋ ਮਿਲ ਜਾਂਦਾ ਤੇ ਤੁਹਾਡੇ ਇਹ ਮਸਾਇਲ ਹੱਲ ਵੀ ਹੋ ਸਕਦੇ ਨੇ। ਅੱਛਾ ਮੀਆਂ ਸਾਹਿਬ, ਮਾਸ਼ਾਅੱਲਾ ਪੜ੍ਹੇ ਲਿਖੇ ਹੋ ਤੁਸੀਂ। ਜਿਹੜਾ ਤੁਹਾਡਾ ਸ਼ੈੱਡ ਹੈ ਇਹ ਵੀ ਅੱਛਾ ਜ਼ਬਰਦਸਤ ਹੈ। ਆਪਣੇ ਸ਼ੈੱਡ ਦੇ ਮੁਤਲਕ ਦੱਸੋ, ਇਸ ਤੋਂ ਇਲਾਵਾ ਜਿਹੜੀਆਂ ਤੁਸੀਂ ਖੁਰਲੀਆਂ ਬਣਾਈਆਂ ਨੇ ਉਹਨਾਂ ਦੇ ਮੁਤਲਕ ਵੀ ਦੱਸੋ ਕਿ ਸ਼ੈੱਡ ਕਿਸ ਕਿਸਮ ਦਾ ਬਿਹਤਰ ਹੈ ਤੇ ਜਿਹੜੀਆਂ ਖੁਰਲੀਆਂ ਹੁੰਦੀਆਂ ਨੇ ਉਹ ਕਿਸ ਕਿਸਮ ਦੀਆਂ ਹੋਣੀਆਂ ਚਾਹੀਦੀਆਂ ਨੇ? ਦੇਖੋ ਸ਼ੈੱਡ ਜਿਸ ਤਰ੍ਹਾਂ ਦਾ ਵੀ ਹੈ ਤੁਸੀਂ ਦੇਖ ਰਹੇ ਹੋ, ਉਚਾਈ ਕਿੰਨੀ ਜੇ? ਇਹਦੀ ਉਚਾਈ ਤਕਰੀਬਨ 11 ਫੁੱਟ ਹੈ, ਲੇਕਿਨ ਮੋਸਟਲੀ ਸ਼ੈੱਡਾਂ ਦੀ ਉਚਾਈ ਜ਼ਿਆਦਾ ਹੁੰਦੀ ਹੈ, ਠੀਕ ਹੈ ਨਾ। ਤੇ ਮੇਰੀ ਵੈਸੇ 11 ਫੁੱਟ ਹੀ ਹੈ। ਬਾਕੀ ਖੁਰਲੀਆਂ ਦਾ ਸਿਸਟਮ ਪਾਣੀ ਵਾਲਾ ਨਾਲ ਸਿਸਟਮ ਮੈਂ ਬਣਾਇਆ ਹੋਇਆ ਹੈ, ਇਹ ਕਿ ਜਾਨਵਰ ਨੂੰ ਖੋਲ ਕੇ ਪਾਣੀ ਡਾਉਣ ਵਾਲੀ ਟੈਨਸ਼ਨ ਨਹੀਂ ਹੈਗੀ ਕੋਈ ਵੀ। ਆਪਣੀ ਮਰਜ਼ੀ ਨਾਲ ਜਾਨਵਰ ਪੱਠੇ ਖਾਏਗਾ, ਆਪਣੀ ਮਰਜ਼ੀ ਨਾਲ ਜਾਨਵਰ ਜਿਹੜਾ ਪਾਣੀ ਪੀਏਗਾ। ਉਹਦੀ ਜਿਹੜੀ ਉਹ ਵਾਇਰਿੰਗ ਵਗੈਰਾ ਅੰਡਰਗਰਾਉਂਡ ਕੀਤੀ ਹੈ ਪਾਣੀ ਦੀ? ਜੀ ਬਿਲਕੁਲ ਅੰਡਰਗਰਾਉਂਡ ਹੈ ਸਭ ਕੁਝ। ਹਰ ਜਿਹੜਾ ਹਾਊਸ ਦਾ ਆਪਣਾ ਇੱਕ ਕਨੈਕਸ਼ਨ ਹੈ ਇੱਕ ਦੂਸਰੇ ਦੇ ਨਾਲ। ਅੱਛਾ ਸਰ, ਮਾਸ਼ਾਅੱਲਾ ਸਾਨੂੰ ਅੱਜ ਦੀ ਵੀਡੀਓ 'ਚ ਇਹ ਤਜਰਬਾ ਤਾਂ ਹੋ ਗਿਆ ਕਿ ਭਾਵੇਂ ਬੰਦੇ ਨੇ ਐਮਫਿਲ ਕੀਤਾ ਜਾਂ PhD ਕੀਤੀ ਹੈ, ਲੇਕਿਨ ਸ਼ੌਕ ਜਦੋਂ ਉਹਨੂੰ ਹੈ ਉਹ ਕਾਰੋਬਾਰ ਕਰ ਸਕਦਾ ਹੈ। ਮਾਸ਼ਾਅੱਲਾ ਬੜੀ ਅੱਛੀ ਗੱਲ ਹੈ। ਤੇ ਤੁਸੀਂ ਇਹ ਦੱਸ ਦਿਓ ਕਿ ਤੁਹਾਡਾ ਇਹਨਾਂ ਜਾਨਵਰਾਂ ਤੋਂ ਰੋਜ਼ਾਨਾ ਜਿਹੜੇ ਦੁੱਧ ਦੇਣ ਵਾਲੇ ਜਾਨਵਰ ਕਿੰਨੇ ਇਸ ਟਾਈਮ ਤੁਹਾਡੇ ਕੋਲ ਮੌਜੂਦ ਨੇ, ਦੁੱਧ ਦੇ ਰਹੇ ਨੇ ਬਕਾਇਦਾ? 21 ਜਾਨਵਰ ਇਸ ਟਾਈਮ। ਮਾਸ਼ਾਅੱਲਾ ਉਹਨਾਂ ਦਾ ਕਿੰਨਾ ਰੋਜ਼ਾਨਾ ਦੁੱਧ ਹੋ ਰਿਹਾ ਅੱਜ? ਮੇਰਾ ਤਕਰੀਬਨ 4.5 ਮਣ ਦੁੱਧ ਹੋ ਰਿਹਾ। 4.5 ਮਣ ਦੁੱਧ ਹੀ ਖੜਦਾ ਜਾਂ ਆਪ ਹੀ ਲੈ ਕੇ ਭੇਜ ਦੇ ਕਿਸਨ? ਦੁੱਧ ਹੀ ਲੈ ਕੇ ਜਾਂਦਾ ਇੱਥੋਂ। ਕੀ ਰੇਟ ਦੇ ਰਹੇ ਹੋ ਉਹਨੂੰ? 80 ਰੁਪਏ। ਅੱਛਾ ਸਰ, ਇਸ ਤੋਂ ਇਲਾਵਾ ਇਹਨਾਂ ਨੂੰ ਤੁਹਾਨੂੰ 6 ਮਾਹ ਹੋ ਗਏ ਨੇ ਕਾਰੋਬਾਰ ਕਰਦਾ, ਬਿਮਾਰੀਆਂ ਕਿਹੜੇ ਮੌਸਮ ਜ਼ਿਆਦਾ ਲੱਗਦੀਆਂ ਨੇ, ਸਰਦੀਆਂ 'ਚ ਕਿ ਗਰਮੀਆਂ 'ਚ? ਅਲਹਮਦੁਲਿਲਾ ਮੇਰੇ ਨੂੰ ਤਾਂ ਇਹ ਕਿਸੇ ਜਾਨਵਰ ਨੂੰ ਬਿਮਾਰੀ ਨਹੀਂ, ਇੱਕ ਵੀ ਜਾਨਵਰ ਮੇਰਾ ਤਾਂ ਬਿਮਾਰ ਹੈ, ਬਾਕੀ ਕਿਸੇ ਜਾਨਵਰ ਨੂੰ ਕੋਈ ਬਿਮਾਰੀ ਨਹੀਂ, ਸਾਰੇ ਜਾਨਵਰ ਅਲਹਮਦੁਲਿਲਾ ਠੀਕ ਨੇ। ਅੱਛਾ ਸਰ, ਕੁਝ ਲੋਕ ਹੁੰਦੇ ਨੇ ਮੱਝਾਂ ਦੇ ਜਾ ਨੇ ਉਹ ਨਹੀਂ ਉਹਨਾਂ ਪਿੱਛੇ ਰੱਖਦੇ ਕੋਈ ਵੀ, ਉਹ ਬੜਾ ਦੇਖੋ ਮਸਲਾ ਵੇ। ਤੁਸੀਂ ਕੀ ਕਰਦੇ ਹੋ? ਤੁਸੀਂ ਜਾਨਵਰ ਨੂੰ ਜਾਂ ਜਾ ਪਿੱਛੇ ਪਾਲਦੇ ਹੋ ਕਿ ਜਾਂ ਉਹਨੂੰ ਨਹੀਂ ਰੱਖਦੇ ਪਿੱਛੇ ਕੋਈ ਵੀ? ਦੇਖੋ ਫਿਲਹਾਲ ਮੈਂ ਤੁਹਾਨੂੰ ਦੱਸਿਆ ਕਿ ਮੇਰਾ ਫਸਟ ਟਾਈਮ ਹੈ, ਮੈਨੂੰ ਇੱਡਾ ਯਾਨੀ ਕਿ ਇਹਦਾ ਚਲੋ ਨਹੀਂ ਤਜਰਬਾ, ਲੇਕਿਨ ਅਸੀਂ ਕੋਸ਼ਿਸ਼ ਕਰਨੇ ਹਾਂ ਸਾਡੇ ਜਿਹੜੇ ਮਗਰ ਜਾਨ ਬਚਣ। ਕਮ ਸੇ ਕਮ ਇੱਕ ਜਾਨਦਾਰ ਚੀਜ਼ ਹੈ, ਕੁਛ ਨਾ ਕੁਛ ਯਾਨੀ ਕਿ ਬਚਣੇ ਚਾਹੀਦੇ ਨੇ। ਜੀ ਜੀ। ਅਗਰ ਪ੍ਰੋਫਿਟ ਨਾ ਵੀ ਦੇਣ ਤੇ ਲੇਕਿਨ ਇੱਕ ਕਮ ਸੇ ਕਮ ਬੰਦੇ ਦੇ ਮਾਈਂਡ 'ਚ ਹੋਣਾ ਚਾਹੀਦਾ ਕਿ ਯਾਰ ਇਨਸਾਨੀਅਤ ਚੀਜ਼ ਹੈ, ਇਨਸਾਨੀਅਤ ਇਨਸਾਨ 'ਚ ਹੋਣੀ ਚਾਹੀਦੀ ਹੈ। ਥੋੜਾ ਜਿਹਾ ਕੋਸ਼ਿਸ਼ ਕਰੀਦਾ ਕਿ ਜਾਨਵਰ ਯਾਨੀ ਕਿ ਇਹਨਾਂ ਜਿਹੜੇ ਬੱਚੇ ਨੇ ਬਚਣ। ਅੱਛਾ ਮੀਆਂ ਸਾਹਿਬ, ਤੁਸੀਂ ਆਪਣੇ ਜਾਨਵਰਾਂ ਦੀ ਰੂਟੀਨ ਕੀ ਰੱਖੀ ਹੈ? ਰੋਜ਼ਾਨਾ ਤੁਸੀਂ ਇਹਨਾਂ ਨੂੰ ਕੀ ਖਿਲਾਉਂਦੇ ਪਿਲਾਉਂਦੇ ਹੋ? ਵੰਡੇ 'ਚ ਕਿਹੜੀ ਚੀਜ਼ ਇਸਤੇਮਾਲ ਕਰਦੇ ਹੋ? ਚਾਰੇ 'ਚ ਇਹਨਾਂ ਨੂੰ ਕੀ ਖਿਲਾ ਰਹੇ ਹੋ? ਸਰ ਤੁਹਾਨੂੰ ਮੈਂ ਪਿਛਲੀ ਦੂਸਰੇ ਇੰਟਰਵਿਊ 'ਚ ਦੱਸਿਆ ਕਿ ਵੰਡਾ ਅਸੀਂ ਆਪਣਾ ਤਿਆਰ ਕਰਨੇ ਉਹੀ ਪਾਈਦਾ, ਠੀਕ ਹੈ ਨਾ। ਪਲੱਸ ਚਾਰਾ ਜਿਹੜਾ ਇਹਨਾਂ ਨੂੰ ਤੂੜੀ ਯੂਜ਼ ਕਰੀਦੀ ਹੈ, ਤੂੜੀ ਦੇ ਨਾਲ ਇਹਨਾਂ ਦੇ ਵਿੱਚ ਸਬਜ਼ ਚਾਰਾ ਬਰਸੀਨ ਅੱਜ ਕੱਲ੍ਹ ਯੂਜ਼ ਹੋ ਰਹੀ ਹੈ। ਥੋੜਾ ਸਾ ਗੰਨਾ ਯੂਜ਼ ਕਰਨ ਦੇ ਆ, ਉਹ ਗੰਨਾ ਵੀ ਲਾਇਆ ਹੈ ਥੋੜਾ ਜਿਹਾ ਉਹਦੇ ਨਾਲ। ਸਰ ਪਿਛਲੀ ਵੀਡੀਓ 'ਚ ਤੁਸੀਂ ਜ਼ਿਕਰ ਕੀਤਾ ਹੈ ਉਹ ਜਿਹੜਾ ਵੰਡਾ ਹੈ ਫੈਟਨਿੰਗ ਵੰਡਾ ਹੈ, ਜੀ ਜੀ, ਉਹ ਵੱਛਿਆਂ ਵਾਸਤੇ ਵੇ। ਉਹ ਜਿਹੜਾ ਵੰਡਾ ਹੈ ਉਹਦੇ ਵਿੱਚ ਕੋਈ ਤੁਸੀਂ ਫਰਕ ਚੇਂਜਿੰਗ ਕਰ ਲੈਂਦੇ ਹੋ ਜਾਂ ਕਿ ਸੇਮ ਹੀ ਇਹਨਾਂ ਨੂੰ ਇਸਤੇਮਾਲ ਕਰਦੇ? ਮਟੀਰੀਅਲ ਸੇਮ ਹੁੰਦਾ ਲੇਕਿਨ ਉਹਦੇ ਵਿੱਚ ਥੋੜਾ ਜਿਹਾ ਰੇਸ਼ੋ ਦਾ ਫਰਕ ਪਾ ਲਈਦਾ, ਕਿਉਂਕਿ ਦੁੱਧ ਵਾਲੇ ਜਾਨਵਰ ਨੂੰ ਪ੍ਰੋਟੀਨ ਲੈਵਲ ਇਹਨਾਂ ਦਾ ਥੋੜਾ ਜਿਹਾ ਜ਼ਿਆਦਾ ਹੋਣਾ ਚਾਹੀਦਾ, ਇਸ ਵਾਸਤੇ ਹੀ ਇਹਨਾਂ ਦੇ ਵਿੱਚ ਪ੍ਰੋਟੀਨ ਲੈਵਲ ਜ਼ਿਆਦਾ ਕਰ ਲਈਦਾ। ਤੇ ਜਿਹੜਾ ਦੂਸਰਾ એનર્ਜੀ ਲੈਵਲ ਘੱਟ ਹੁੰਦਾ, ਲੇਕਿਨ ਜਿਹੜਾ ਫੈਟਰਿੰਗ ਵਾਲਾ ਹੁੰਦਾ ਉਹਦੇ ਵਿੱਚ એનર્ਜੀ ਲੈਵਲ ਜ਼ਿਆਦਾ ਹੁੰਦਾ ਔਰ ਪ੍ਰੋਟੀਨ ਲੈਵਲ ਥੋੜਾ ਜਿਹਾ ਘੱਟ ਹੋਏ ਤੇ ਕੰਮ ਚੱਲ ਜਾਂਦਾ। ਤੇ ਸਰ ਤੁਸੀਂ ਉਹ ਜਿਹੜੀ ਰੇਸ਼ੋ ਵੇ ਕਿਹੜੀ ਚੀਜ਼ ਦੀ ਰੇਸ਼ੋ ਫਿਰ ਇਨਕਰੀਜ਼ ਕਰਦੇ ਹੋ? ਉਹਦੇ ਵਿੱਚ ਦੇਖੋ ਤੁਹਾਨੂੰ ਚੀਜ਼ਾਂ ਦੱਸੀਆਂ ਨੇ, ਜਿਵੇਂ ਸੋਇਆਬੀਨ ਹੈ ਇਹਦਾ 45% ਪ੍ਰੋਟੀਨ ਲੈਵਲ ਹੈ, ਮੇਜ਼ ਗਲੂਟਨ ਹੈ ਉਹਦਾ 30 ਹੈ 60, ਇਹ ਸਾਰੇ ਉਹ ਹਿਸਾਬ ਨਾਲ ਕੈਲਕੂਲੇਸ਼ਨ ਫਾਰਮੂਲੇ ਦੇ ਤਹਿਤ ਜਿਹੜਾ ਨਾ ਉਹ ਵੱਧ ਘੱਟ ਕਰ ਲਈਦਾ। ਅੱਛਾ ਸਰ, ਜਿਹੜੀ ਦੁੱਧ ਦੇਣ ਵਾਲੀ ਮੈਂ ਵੇ ਉਹਨੂੰ ਰੋਜ਼ਾਨਾ ਦਾ ਕਿੰਨਾ ਵੰਡਾ ਜਿਹੜਾ ਉਹਨੂੰ ਦਰਕਾਰ ਹੁੰਦਾ ਹੈ?
ਮਤਵਾਜ਼ਨ ਗੁਜ਼ਾ ਕਿਸ ਕਿਸਮ ਦੀ ਹੁੰਦੀ ਕੀ ਹੋਣੀ ਵੰਡਾ ਚਾਹੀਦੀ ਵੇਰੀ ਕਰਦਾ ਹੁਣ ਮਾਰਕੀਟ ਦਾ ਵੰਡਾ ਉਹ ਕਹਿੰਦੇ ਨੇ 3 ਤੋਂ 4 ਕਿਲੋ ਹੋਣਾ ਚਾਹੀਦਾ ਹੈ 3 ਕਿਲੋ 1 ਕਿਲੋ ਵੰਡਾ ਹੋਣਾ ਚਾਹੀਦਾ ਹੈ 3 ਕਿਲੋ ਦੁੱਧ ਦੇ ਹਿਸਾਬ ਨਾਲ ਠੀਕ ਹੈ ਨਾ ਅਗਰ ਫਰਜ਼ ਕਰੋ 12 ਕਿਲੋ ਅਗਰ ਜਾਨਵਰ ਕੋ ਦੁੱਧ ਦਿੰਦਾ ਤਾਂ ਉਹਨੂੰ 4 ਕਿਲੋ ਵੰਡਾ ਪਾਓ ਲੇਕਿਨ ਅਸੀਂ ਆਪਣਾ ਵੰਡਾ ਬਣਾ ਰਹੇ ਸੀ ਤੇ ਮੈਕਸਿਮਮ ਉਹਨਾਂ ਨੂੰ 2 ਕਿਲੋ 2.5 ਕਿਲੋ ਵੰਡਾ ਜਿਹੜਾ ਨਾ ਯੂਜ਼ ਕਰੀਦਾ ਅੱਛਾ ਜਿਹੜੀ ਮੈਕਸਿਮਮ ਚਾਹੇ ਦੁੱਧ ਜ਼ਿਆਦਾ ਦੇ ਰਹੀ ਹੈ ਸਾਡੇ ਜਾਨਵਰ ਉਹ ਵੀ ਹਨ ਜਿਹਦੇ ਵਿੱਚੋਂ ਦੁੱਧ 15 16 ਕਿਲੋ ਦੇ ਰਹੇ ਨੇ ਲੇਕਿਨ ਵੰਡਾ ਉਹਨਾਂ ਦਾ ਉਹੀ ਹੈ 2 ਤੋਂ 2.5 ਕਿਲੋ ਅੱਛਾ ਸਰ ਮਾਸ਼ਾਅੱਲਾ ਜਿਹੜੇ ਬੰਦੇ ਕੋ ਆਪਣੀ ਜ਼ਮੀਨ ਨਹੀਂ ਹੈ ਕੋਈ ਫਿਰ ਵੀ ਉਹ ਕਾਰੋਬਾਰ ਕਰਨਾ ਚਾਹੁੰਦਾ ਹੈ ਤੁਹਾਡਾ ਕੀ ਖਿਆਲ ਹੈ ਉਹ ਕਾਰੋਬਾਰ ਕਰ ਸਕਦਾ ਬੱਚਤ ਹੈ ਇਸ ਕਾਰੋਬਾਰ 'ਚ ਦੇਖੋ ਬਈ ਤੁਹਾਨੂੰ ਪਤਾ ਕਿ ਪਹਿਲੀ ਠੇਕੇ ਤੇ ਲਈ ਜਾ ਸਕਦੀ ਹੈ ਠੇਕੇ ਦਾ ਐਡਾ ਕੋਈ ਫਰਕ ਨਹੀਂ ਪੈਂਦਾ ਅਗਰ ਜਾਨਵਰ 20-25 ਤੁਹਾਡੇ ਕੋਲ ਹੈ ਨੇ ਤੇ ਠੇਕਾ ਮੈਟਰ ਨਹੀਂ ਕਰਦਾ ਅਗਰ ਕੋਈ 5-7 ਕਿੱਲੇ ਤੁਸੀਂ ਲੈ ਵੀ ਲੈਂਦੇ ਹੋ ਠੇਕੇ ਤੇ ਤਾਂ 2.5-3 ਲੱਖ ਰੁਪਈਆ ਕੋਈ ਮਾਇਨੇ ਨਹੀਂ ਰੱਖਦਾ ਇਹਦੇ ਵਿੱਚ ਕਿਉਂਕਿ ਉਹ ਤਾਂ ਥੋੜੀ ਫਿਰ ਤੁਹਾਨੂੰ ਪਤਾ ਇੱਕ ਸਾਲ ਪੂਰਾ ਰੱਖਣੀ ਹੁੰਦੀ ਹੈ ਤਾਂ ਇਸ਼ੂ ਨਹੀਂ ਹੁੰਦਾ ਉਹ ਮੈਨੇਜ ਹੋ ਜਾਂਦਾ ਖਾਸੇ ਵਿੱਚ ਅੱਛਾ ਸਰ ਸਾਡੇ ਕੁਝ ਪੜ੍ਹੇ ਲਿਖੇ ਵਿਊਅਰ ਜਿਹੜੇ ਨੇ ਉਹ ਇਹ ਕਾਰੋਬਾਰ ਕਰਨਾ ਚਾਹੁੰਦੇ ਨੇ ਤੇ ਕੋਈ ਐਸੀ ਗੱਲ ਉਹਨਾਂ ਵਾਸਤੇ ਦੱਸ ਦਿਓ ਜਿਹੜੀ ਉਹਨਾਂ ਦਾ ਸਦਕਾ ਜਾਰੀਆ ਬਣ ਜੇ ਤੇ ਉਹ ਇਸ ਗੱਲ ਤੋਂ ਫਾਇਦਾ ਹਾਸਲ ਕਰ ਸਕਣ ਭਾਈ ਉਹ ਬਿਜ਼ਨਸ ਜ਼ਰੂਰ ਕਰਨ ਠੀਕ ਹੈ ਨਾ ਲੇਕਿਨ ਅਗਰ ਟਾਈਮ ਦੇਣਾ ਤੇ ਅਗਰ ਉਹ ਇਹ ਸੋਚਣ ਮੇਰੇ ਅੰਗਰ ਕਿ ਭਾਈ ਮੈਂ ਜਾਵਾਂਗਾ ਸਵੇਰ ਹੋ ਕੇ ਮੈਂ ਆਫਿਸ ਚਲਾ ਜਾਵਾਂਗਾ ਉੱਥੋਂ ਆਵਾਂਗਾ ਘੰਟਾ ਕਰਾਂਗਾ ਫਿਰ ਘਰ ਚਲਾ ਜਾਵਾਂਗਾ ਉਹ ਗੱਲ ਕੋ ਨਹੀਂ ਇੱਥੇ ਤੁਹਾਨੂੰ ਤਕਰੀਬਨ ਚਲੋ 24 ਆਵਰਸ ਨਹੀਂ ਤੇ ਕਮ ਸੇ ਕਮ 18 ਆਵਰਸ ਜਿਹੜਾ ਤੁਹਾਨੂੰ ਇੱਥੇ ਦੇਣੇ ਪੈਣੇ ਨੇ ਜੀ ਸਰ ਬਹੁਤ ਸ਼ੁਕਰੀਆ ਮਾਸ਼ਾਅੱਲਾ ਬਹੁਤ ਕੀਮਤੀ ਤੁਸੀਂ ਗੱਲਾਂ ਦੱਸੀਆਂ ਨੇ ਅੱਲਾ ਹਾਫਿਜ਼